पिंड मानूपुर जिथे कि शीतला माता का मंदिर पूरी दुनिया के विच अपनी वक्री पहचान रखता है। अज असी विशेष तौर पर पिंड मानूपुर के शीतला माता के मंदिर के पहुँचे हुए हैं, क्योंकि कुछ अखबारों दी सुर्खियां लैके जिहड़ा है अज उसकी सच्चाई जानने वास्ते जिहड़े हैं अज साडी पंजाब फास्ट न्यूज़ की टीम जिहड़ी है अज पिंड मानूपुर के मंदिर दी विच खड़े हैं। तुसीं देख रहे हो मेरी बैक साइड पर जिहड़ा है पिंड मानूपुर का मंदिर है, शीतला माता का मंदिर, जिथे कहिंदे ने कि हर मनोकामना जिहड़ी पूरी हुंदी है, जिन्हां दे बड़ी माता जां छोटी माता निकली हुंदी है इत्थों जल करा के जिहड़ा है वो पिलाया जाता, उस दे नाल माता ठीक हुंदी है। ये पूरी जिहड़ी है मंदिर पूरी दुनिया के विच अपनी वक्री पहचान रखता है। लेकिन कुछ दिनों तो जिहड़ा है ये चर्चा का विशा बनया होया है कि मंदिर जिहड़े है बंद कर दिते गए ने, इत्थे भगतां दा आना बंद किया गया है। लेकिन मैं देख रहा कि इत्थे भगतां दे ओकड़ियां ही लाइनां लगियां होईयां ने, भगत उरे अपनी मनोकामना पूरी करन वास्ते जिन्हां दे माता निकली हुई है मत्था टेकन लगातार आ रहे ने। मंदिर की गल करिए कि मंदिर के विच वी जिहड़ा है सामने जिहड़े भगत मत्था टेक रहे ने, तुसीं देख रहे हो, मैं कैमरामैन कहूँगा थोड़े अगे चलते हुए, एक पासे जिहड़े हैं भगत जिन्हां नूं कोई ना कोई जिहड़ी है माता दा प्रकोप है वह मत्था टेकन वास्ते इत्थे बैठे हुए ने मंदिर दे विच। दूजे पासे सामने शीतला माता का मंदिर है, बेशक बंद किया हुआ है, लेकिन बाहर बैठ के जो हुक्म होए ने बाहर बैठ के जिहड़ा है माता दे मंदिर दे विच मत्था टेकया जा रहा है। भगत अपनी मनोकामना जिहड़ी है उरे सुखदे ने। सो क्योंकि करोना कारण जिहड़ा है ये मंदिर कुछ समय वास्ते बंद कर दिता गया सी, लेकिन जो हुक्म ने इस संबंध में जदों असी गद्दी नसीन मास्टर जी नाल गलबात की तो उन्होंने दस्या कि जिवें जिवें उन्होंने हुक्म हो रहा है उकना ही मंदिर का जिहड़ा है निर्माण भी हो रहा है, मंदिर के कवाड़ भी खोले जा रहे हैं। 30 फरवरी जिहड़ा है मंदिर 30 मार्च में मंदिर खुलन जा रहा है, 30 मार्च में मंदिर खुलेगा, पब्लिक नूं जिहड़े हैं माता दे दर्शन भी कराए जाणगे। 30 मार्च नूं इह मंदिर खोलिया जा रहा है जिथे कि लोग जिहड़े ने अंदर जाके माता दे दर्शन कर सकणगे, लंगर का इंतजाम भी किया जाऊगा। लेकिन जिवें जिवें हुक्म होया माता का उकना ही जिहड़े है इत्थे दे जिहड़े प्रबंधक कमेटी है उकना ही काम कर रही है। लेकिन कुछ लोगों वालों ये जो अफवाह फैलाई जा रही है कि मंदिर नूं टोटल बंद कर दिता गया है, मंदिर कोई बंद नहीं है, पिछे शिवलिंग जिहड़े हैं उहदे दर्शन भी बैकसाइड तों कढ दित्ते गए ने, जां बाकी जिहड़े मंदिर बने हुए हैं उन्हां दे भी तुसीं जिहड़े है दर्शन कर सकदे हो। माता शीतला मंदिर वास्ते जिहड़ी है जिवें कि एक मानता है कि शीतला माता दे जिहड़े मंदिर हुंदे ने इट्टां दे नाल बनाए जांदे ने, उस चीज़ नूं दुआरा जिहड़ी है सेध दित्ती जा रही है। बेशक उरे लखां दी तादाद दे विच पब्लिक रोजाना जिहड़ी है आउंदी सी, अज भी ओकना ही पब्लिक अपनियां मनोकामना पूरियां करन वास्ते आउंदे ने। मेरे नाल सनातन धर्म दे प्रधान खड़े ने, पता नहीं की कहना चाहते जो आए हो जरा कोई मंदिर बारे कुछ वार अड़ाई गई थी लोगों के जी है की कहना चाहते हो? मैं सब तो पहला मैनो साहब थोड़ा हार्दिक धन्यवाद कर रहा जिन्होंने मैं माता के भगत बहुत ही सत्कारयोग बजुर्गों माता भैन के भरावान के रूबरू होने का मौका दिता। मैं बहुत दिनों तो लोगों के मैं भी फोन आ रहे थे मंदिर बंद है, मैं खुद अज आप खुद मंदिर आ के लाइन के लग के मत्था टेकया, मत्था टेक के संगत जल भी लैके आ जा रही है, प्रसाद भी लैके आ रहे हैं, प्रसाद लै भी रहे, लंगर भी चल रहे। उस तो बाद मासी नाल भगत जी जिहड़े इत्थे दे प्रबंधक ने उन्हां नाल भी 2 घंटे मुलाकात होने तो बाद पता लग्या सारा कोई ऐसी हो नहीं है, जिन्नियां अफवाहां चल रही सब गलत ने। संगत नूं बेनती करदा भी मंदिर दे विच आओ, मत्था टेको, जल लैके जाओ, प्रसाद लैके जाओ, आशीर्वाद प्राप्त करो। सो जिवें कि प्रधान जी ने दस्सिया कि 30 मार्च में जिहड़ा है उस मंदिर जिहड़ा खुल जा रहा है जिसके भगत जिहड़े हैं माता के दर्शन भी कर सकणगे। कुछ निर्माण अधीन काम चल रहा है उस नूं लैके जिहड़ा है मंदिर पहला करोना करके बंद कर दिता गया सीगा, हुण जिहड़ा है कुछ मंदिर के निर्माण नूं लैके चल रहा है। इत्थे भगतां वास्ते कोई रोक टोक नहीं है, तुसीं देख रहे हो भी किसी भी भगत नूं किते भी कोई रोकिया नहीं जा रहा। आपां कुछ भगतां नाल भी गल करांगे। ਕਿਹੜੀ ਜਗ੍ਹਾ ਤੋਂ ਆਏ ਜੀ? ਅਜਨਾਲੀ ਅਜਨਾਲੀ ਤੋਂ ਮੱਥਾ ਟੇਕਣ ਆਏ ਹੋ? ਕੋਈ ਰੋਕ ਟੋਕ ਤਾਂ ਨਹੀਂ ਹੈ ਉਰੇ? ਦਰਸ਼ਨ ਹੋ ਰਹੇ ਆ ਮਾਤਾ ਦੇ, ਜਲ ਲੈਣ ਆਏ ਹੋ? ਸੋ ਤੁਸੀਂ ਦੇਖ ਰਹੇ ਹੋ ਕਿ ਭਗਤ ਜਿਹੜੇ ਬੈਠੇ ਨੇ ਉਹਨਾਂ ਕੋਲੋਂ ਦੱਸਿਆ ਜਾ ਰਿਹਾ ਹੈ ਕਿ ਮੱਥਾ ਵੀ ਟੇਕਿਆ ਜਾ ਰਿਹਾ ਹੈ ਅਤੇ ਕੋਈ ਰੋਕ ਟੋਕ ਵੀ ਜਿਹੜੀ ਹੈ ਇੱਥੇ ਨਹੀਂ ਕੀਤੀ ਜਾ ਰਹੀ। ਛੋਟੇ ਬਿਲ ਕਿਹੜੀ ਜਗ੍ਹਾ ਤੋਂ ਆਏ ਹੋ?
ਮੱਥਾ ਟੇਕਣ ਆਏ ਹੋ? ਮੱਥਾ ਟੇਕਣ ਆਏ ਹਾਂ। ਜਲ ਲੈਣ ਆਏ ਸੀ? ਜਲ ਲੈਣ ਵਾਸਤੇ। ਮਿਲ ਗਿਆ ਜਲ? ਮਿਲ ਗਿਆ। ਹਾਂਜੀ ਜਲ। ਚੌਂਕੀ ਭਰ ਰਹੇ ਹੋ? ਚੌਂਕੀ ਭਰ ਰਹੇ। ਅੱਛਾ, ਕੋਈ ਰੋਕ ਟੋਕ ਕੋਈ ਐਸੀ ਗੱਲ ਮਤਲਬ ਕੋਈ? ਨਾ ਨਾ, ਕੋਈ ਰੋਕ ਟੋਕ ਨਹੀਂ। ਕੋਈ ਕਿਸੇ ਕਿਸਮ ਦੀ ਦਿੱਕਤ ਆਈ ਹੋਵੇ? ਕੋਈ ਦਿੱਕਤ ਨਹੀਂ, ਪ੍ਰੋਬਲਮ ਤਾਂ ਕੋਈ ਨਹੀਂ। ਕੋਈ ਪ੍ਰੋਬਲਮ ਨਹੀਂ। ਸੋ ਤੁਸੀਂ ਦੇਖ ਰਹੇ ਹੋ ਕਿ ਜਿੰਨੇ ਵੀ ਉਰੇ ਭਗਤ ਆਏ ਹੋਏ ਨੇ, ਭਗਤ ਆਏ ਹੋਏ ਨੇ, ਉਹਨਾਂ ਵੱਲੋਂ ਜਿਹੜੀ ਹੈ ਉਰੇ ਚੌਂਕੀ ਭਰੀ ਜਾ ਰਹੀ ਹੈ ਅਤੇ ਲਗਾਤਾਰ ਜਿਹੜਾ ਹੈ ਮਾਤਾ ਦੇ ਦਰਸ਼ਨ ਵੀ ਕੀਤੇ ਜਾ ਰਹੇ ਨੇ। ਕੋਈ ਰੋਕ ਟੋਕ ਨਹੀਂ ਹੈ, ਸਿਰਫ ਅਫਵਾਹਾਂ ਉਡਾਈਆਂ ਗਈਆਂ ਨੇ। ਕੁਛ ਭਗਤ ਹੋਰ ਬੈਠੇ ਨੇ, ਮੈਂ ਇਹਨਾਂ ਨਾਲ ਵੀ ਗੱਲ ਕਰਾਂਗਾ। ਭਾਅ ਜੀ ਕਿਹੜੀ ਜਗ੍ਹਾ ਤੋਂ ਆਇਓ? ਮੰਡੀ ਗੋਬਿੰਦਗੜ੍ਹ ਤੋਂ। ਜਲ ਲੈਣ ਆਇਓ? ਲੈ ਲਿਆ ਜਲ? ਲੈ ਲਿਆ। ਅੱਛਾ, ਆਸਾ ਕਿੰਨੀ ਕੁ ਆ ਤੁਹਾਡੀ ਇਸ ਚੀਜ਼ ਦੇ ਉੱਪਰ? ਕੋਈ ਰੋਕ ਟੋਕ? ਨਾ ਜੀ, ਕੋਈ ਨਹੀਂ। ਦਰਸ਼ਨ ਹੋਏ ਪਾ ਰਹੇ ਨੇ? ਹਾਂ ਜੀ, ਬਾਹਰੀ ਦਰਸ਼ਨ ਬਹੁਤ ਵਧੀਆ ਹੋ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਜਿਹੜੀ ਆਮ ਪਬਲਿਕ ਹੈ, ਪਬਲਿਕ ਜਿਹੜੀ ਉਹਦੇ ਮੱਥਾ ਟੇਕਣ ਆਈ ਹੈ, ਉਹਨਾਂ ਦਾ ਕਹਿਣਾ ਹੈ ਕਿ ਦਰਸ਼ਨ ਵਧੀਆ ਹੋ ਰਹੇ ਨੇ, ਜਲ ਲਿੱਤਾ ਜਾ ਰਿਹਾ। ਲੇਕਿਨ ਜਿਹੜਾ ਅਖਬਾਰਾਂ ਦੇ ਵਿੱਚ ਕੁਛ ਸੁਰਖੀਆਂ ਲਵਾਈਆਂ ਜਾ ਰਹੀਆਂ ਲੋਕਾਂ ਵੱਲੋਂ, ਜਾਂ ਗਲਤ ਅਨਸਰ ਨੇ ਜਿਹੜੇ, ਉਹ ਉਰੇ ਅਫਵਾਹਾਂ ਉਡਾ ਰਹੇ ਨੇ। ਐਸੀ ਕੋਈ ਵੀ ਗੱਲ ਨਹੀਂ ਹੈ। ਮੰਦਰ ਦਾ ਵੀ ਨਿਰਮਾਣ ਉਕਣੀ ਚੱਲ ਰਿਹਾ ਹੈ। ਮੰਦਰ ਦੇਖਿਆ ਬਿਲਕੁਲ ਬੈਕ ਸਾਈਡ 'ਤੇ ਮੰਦਰ ਬਣਿਆ ਹੋਇਆ, ਇਸ ਤੋਂ ਬਾਅਦ ਪਿੱਛੇ ਜੋ ਮੰਦਰ ਨੇ ਉਹਨਾਂ ਦੇ ਵੀ ਦਰਸ਼ਨ ਕੀਤੇ ਜਾ ਰਹੇ ਨੇ। ਅਜੇ ਕੁਛ ਕਰੋਨਾ ਕਾਰਨ ਜਿਹੜਾ ਹੈ, ਇਹ ਮੰਦਰ ਨੂੰ ਕੁਛ ਸਮੇਂ ਵਾਸਤੇ ਬੰਦ ਕਰ ਦਿੱਤਾ ਗਿਆ ਸੀ। ਮੈਂ ਇੱਕ ਵਾਰ ਫਿਰ ਜਿਹੜਾ ਹੈ ਦੱਸ ਦੇਣਾ ਚਾਹੁੰਦਾ ਕਿ 30 ਮਾਰਚ ਨੂੰ ਇਹ ਮੰਦਰ ਜਿਹੜਾ ਬੰਦ ਕੀਤਾ ਗਿਆ ਸੀ ਕਰੋਨਾ ਕਾਰਨ, 30 ਮਾਰਚ ਨੂੰ ਖੋਲ੍ਹਿਆ ਜਾ ਰਿਹਾ ਹੈ। ਭਗਤ ਜਿਹੜੇ ਵੀ ਮੱਥਾ ਟੇਕਣਾ ਚਾਹੁੰਦੇ ਨੇ 30 ਮਾਰਚ ਨੂੰ ਆ ਸਕਦੇ ਨੇ, ਇੱਥੇ ਜਿਹੜਾ ਹੈ ਇਹ ਮੰਦਰ ਖੁੱਲ੍ਹਣ ਜਾ ਰਿਹਾ ਹੈ 30 ਮਾਰਚ ਨੂੰ। ਸੋ ਬਾਕੀ ਜਿਹੜੇ ਪਿੱਛੇ ਵੀ ਮੰਦਰ ਬਣੇ ਹੋਏ, ਉਹਨਾਂ ਦਾ ਰਸਤਾ ਜਿਹੜਾ ਹੈ ਉਹ ਰੈਗੂਲਰ ਖੁੱਲ੍ਹਿਆ ਹੋਇਆ ਹੈ, ਭਗਤ ਉੱਥੇ ਮੱਥਾ ਟੇਕ ਸਕਦੇ ਨੇ। ਸੋ ਜੈ ਮਾਤਾ ਦੀ ਜੀ। ਅੱਜ ਸਾਡੀ ਜਿਹੜੀ ਆਸਥਾ ਬਹੁਤ ਸਾਲਾਂ ਤੋਂ ਮਨਪੁਰ ਸ਼ੀਤਲਾ ਮਾਤਾ ਮੰਦਰ ਨਾਲ ਜੁੜੀ ਹੋਈ ਹੈ। ਅਸੀਂ ਹਰ ਐਤਵਾਰ ਆ ਕੇ ਮਹਾਮਾਈ ਦੇ ਆਸ਼ੀਰਵਾਦ ਪ੍ਰਾਪਤ ਕਰਦੇ ਹਾਂ। ਪਿੱਛੇ ਕਰੋਨਾ ਕਰਕੇ ਤਕਰੀਬਨ ਆਲ ਇੰਡੀਆ ਦੇ ਸਾਰੇ ਮੰਦਰ ਬੰਦ ਹੋ ਗਏ ਸੀਗੇ, ਔਰ ਸਮੇਂ ਨੂੰ ਦੇਖਦੇ ਹੋਏ ਹੌਲੀ ਹੌਲੀ ਮੰਦਰ ਖੁੱਲ੍ਹਣੇ ਸ਼ੁਰੂ ਹੋ ਗਏ, ਔਰ ਮਨਪੁਰ ਮੰਦਰ ਦੇ ਵਿੱਚ ਵੀ ਪਹਿਲਾਂ ਦੀ ਤਰ੍ਹਾਂ ਹੀ ਸੰਗਤ ਆ ਰਹੀ ਹੈ, ਔਰ ਆਪਣਾ ਜਲ ਕਰਾ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀ ਹੈ, ਔਰ ਲੋਕਾਂ ਦੀਆਂ ਮਨੋਕਾਮਨਾ ਔਰ ਬਿਮਾਰੀਆਂ ਠੀਕ ਹੋ ਰਹੀਆਂ ਨੇ। ਔਰ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਮਹਾਮਾਈ ਦੇ ਉਪਰੀ ਮੰਦਰ ਦੁਬਾਰਾ ਫਿਰ ਖੁੱਲ੍ਹਣ ਜਾ ਰਹੇ ਹਨ। ਬਹੁਤ ਸਾਚੇ ਦਰਬਾਰ ਕੀ ਜਾਏ। ਤਾਂ ਤੁਸੀਂ ਦੇਖ ਰਹੇ ਹੋ ਕਿ ਮੰਦਰ ਜਿਹੜਾ ਹੈ ਨਿਰਮਾਣ ਅਧੀਨ ਹੈ, ਮੰਦਰ ਦੇ ਵਿੱਚ ਕੰਮ ਚੱਲ ਰਿਹਾ ਹੈ। ਸ਼ਿਵਜੀ ਦੇ ਮੰਦਰ ਵਾਸਤੇ ਜਿਹੜਾ ਹੈ ਅਲੱਗ ਤੋਂ ਰਸਤਾ ਕੱਢ ਦਿੱਤਾ ਗਿਆ ਹੈ ਹੌਲੀ। ਮਾਸਟਰ ਜੀ ਕੀ ਕਹਿਣਾ ਚਾਹੁੰਦੇ ਹੋ ਮਾਨੂਪੁਰ ਮੰਦਰ ਬਾਰੇ? ਜਿਹੜਾ ਹੈ ਕੁਛ ਲੋਕਾਂ ਦੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ ਵੀ ਮੰਦਰ ਜਿਹੜਾ ਹੈ ਬੰਦ ਕੀਤਾ ਹੋਇਆ ਹੈ, ਲੇਕਿਨ ਜਦੋਂ ਅਸੀਂ ਮੰਦਰ ਜਾ ਕੇ ਦੇਖਿਆ ਤਾਂ ਮੰਦਰ ਦੇ ਵਿੱਚ ਉਕਣੀ ਸੰਗਤ ਆ ਰਹੀ ਹੈ, ਉਕਣੀ ਪਾਣੀ ਕੀਤਾ ਜਾ ਰਿਹਾ ਹੈ, ਰੌਣਕਾਂ ਸਾਰੀਆਂ ਲੱਗੀਆਂ ਹੋਈਆਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਰੇ? ਦੇਖੋ ਜੀ, ਗੱਲ ਇਹ ਹੈ ਵੀ ਇਹ ਜੋ ਮੰਦਰ ਹੈ ਜਿਹੜਾ ਬਣਿਆ ਦੇਖ ਰਹੇ ਹੋ, ਉਹ ਤਾਂ 20 ਸਾਲਾਂ 'ਚ ਬਣਿਆ ਹੈ। ਪਹਿਲਾਂ ਇਹ ਅਸਲੀ ਸਥਾਨ ਮਾਤਾ ਦੇ ਸਥਾਨ ਨੇ, ਹਾਂਜੀ। ਦੂਜੀ ਗੱਲ, ਕਰੋਨੇ ਦੇ ਵਿੱਚ ਬੰਦ ਕਰਤਾ ਸੀ, ਫਿਰ ਮਾਤਾ ਜੀ ਵੱਲੋਂ ਬਾਬਾ ਜੀ ਵੱਲੋਂ ਹੁਕਮ ਹੋਏ ਨੇ ਬਈ ਇਹ ਹੁਣ ਤੁਸੀਂ ਮੇਰੀ ਉਹੀ ਦਿੱਖ ਬਣਾਓ, ਇੱਥੇ ਥਾਨ ਲੱਗਣਗੇ ਦਰਵਾਜ਼ੇ 'ਚ, ਅਤੇ ਪਹਿਲਾਂ ਤਾਂ ਇੱਥੇ ਖੋਲ੍ਹਣਗੇ ਸ਼ੀਤਲਾ ਮਾਤਾ ਦਾ ਮੰਦਰ। ਜਿਹੜੇ ਦੂਸਰੇ ਮੰਦਰ ਨੇ ਉਹਨਾਂ ਮਤੇ ਸਾਨੂੰ ਸ਼ੀਤਲਾ ਮਾਤਾ ਦੇ ਮੰਦਰਾਂ 'ਤੇ ਹੁਕਮ ਹੋਇਆ ਬਈ ਇਹ ਤੁਸੀਂ 30 ਤਰੀਕ ਨੂੰ ਖੋਲ੍ਹਣਾ ਹੈ, ਉੱਦਣ ਗੁਰਗਨਿਆਂ ਦਾ ਮੇਲਾ ਹੈ 30 ਮਾਰਚ ਨੂੰ। 30 ਮਾਰਚ ਨੂੰ ਇੱਕ ਦਿਨ ਮਤਲਬ, ਉਹ ਤੋਂ ਬਾਅਦ ਫਿਰ ਸਾਨੂੰ ਜੋ ਹੁਕਮ ਹੋਊਗਾ ਮਾਤਾ ਜੀ ਦਾ ਉਹਦੇ ਉਸ ਅਨੁਸਾਰ ਕੀਤਾ ਜਾਊਗਾ। ਹੁਣ ਤੱਕ ਵੀ ਜਿਹੜੇ ਜੋ ਹੁਕਮ ਹੋਇਆ 30 ਸਾਲ 'ਚ, ਜੋ ਇਹਨਾਂ ਦੇ ਹੁਕਮ ਹੋਏ ਨੇ, ਜਿਸ ਤਰ੍ਹਾਂ ਦੀ ਸੇਧ ਸਾਨੂੰ ਮਿਲੀ ਆ ਅਸੀਂ ਉਸ ਤਰ੍ਹਾਂ ਕਰਦੇ ਰਹੇ ਹਾਂ। ਸ਼ਿਵ ਜੀ ਦੇ ਮੰਦਰ ਅਤੇ ਉੱਪਰ ਨੈਣਾ ਦੇਵੀ ਕੀ ਉਹਦਾ ਸ਼ੇਰਾਂ ਵਾਲੀ ਦਾ ਮੰਦਰ, ਉਸ ਤੋਂ ਬਾਅਦ 30 ਸਾਲ ਕਾਲੀ ਮਾਤਾ ਦਾ ਸ਼ੇਰਾਂ ਵਾਲੀ ਦਾ ਮੰਦਰ ਦਾ ਦਰਵਾਜ਼ਾ, ਅਤੇ ਆਪਣੀ ਸ਼ਿਵਜੀ ਦਾ ਮੰਦਰ, ਕਾਲੀ ਮਾਤਾ ਦਾ ਮੰਦਰ, ਇਹਦੇ ਇਹਨਾਂ ਰਸਤੇ ਅਲੱਗ ਦੂਸਰੇ ਪਾਸੇ ਅਲੱਗ ਕੀਤੇ ਨੇ। ਇਹ ਇਹਨਾਂ ਦੇ ਕੰਪਲੈਕਸ ਅਲੱਗ ਅਲੱਗ ਹੋ ਗਏ ਨੇ, ਉਹ ਤਾਂ ਸਦਾ ਉਹ ਤਾਂ ਖੁੱਲ੍ਹੇ ਹੀ ਨੇ, ਹੁਣ ਵੀ ਖੁੱਲ੍ਹੇ ਨੇ, ਉਹਨਾਂ ਦੇ ਗੇਟ ਵੀ ਖੁੱਲ੍ਹੇ ਨੇ। ਜਿਹੜਾ ਸ਼ੀਤਲਾ ਮਾਤਾ ਦਾ ਮੰਦਰ ਹੈ ਉਹਦੇ ਮੂਹਰੇ ਅਸੀਂ ਬੈਠਦੇ ਹਾਂ, ਉਹ ਸਾਨੂੰ 30 ਤਰੀਕ ਨੂੰ ਖੁੱਲ੍ਹਣ ਦਾ ਹੁਕਮ ਹੋਇਆ ਹੈ, ਉਦੋਂ ਖੋਲ੍ਹਾਂਗੇ। ਉਹ ਤੋਂ ਬਾਅਦ ਫਿਰ ਸਾਨੂੰ ਮਾਤਾ ਦਾ ਜੋ ਹੁਕਮ ਹੋਊਗਾ ਵੀ ਜਿਵੇਂ ਚੱਲਦਾ, ਬੈਠੋ ਜੀ ਬੈਠੋ, ਪ੍ਰਸ਼ਾਦ ਦਿਓ, ਸੰਗਤ ਉੱਦਣ ਦੀ ਉਦੋਂ ਵੀ ਜ਼ਿਆਦਾ ਆਉਂਦੀ ਹੈ, ਬੈਠਣ ਨੂੰ ਜਗ੍ਹਾ ਹਾਲ ਹੈ ਸਾਡਾ, ਉਹ ਵੀ ਮਾਤਾ ਦਾ ਹੀ ਹੈ। ਲੋਕ ਪਾਣੀ ਕਰਾਉਂਦੇ ਹਨ, ਪ੍ਰਸ਼ਾਦ ਵੰਡਦੇ ਹਨ, ਆਪਣੇ ਮਨਾਂ ਦੀਆਂ ਆਸਥਾਂ ਪੂਰੀਆਂ ਕਰਦੇ ਹਨ, ਸੁੱਖਾਵਾਰ ਆਉਂਦੀਆਂ ਹਨ, ਅਤੇ ਉਸੇ ਤਰ੍ਹਾਂ ਰੌਣਕਾਂ ਲੱਗੀਆਂ ਹੋਈਆਂ ਹਨ। ਅਤੇ ਇਹ ਜ਼ਰੂਰ ਹੈ ਵੀ ਜਿਸ ਤਰ੍ਹਾਂ ਜੋ ਉਹਦਾ ਹੁਕਮ ਹੈ, ਕਿਉਂਕਿ 20 ਸਾਲ ਤੋਂ ਜੋ ਉਹਦੇ ਹੁਕਮ ਹੁੰਦੇ ਹਨ, ਉਹਦੇ ਆਦੇਸ਼ ਸਾਨੂੰ ਮਿਲਦੇ ਹਨ, ਅਸੀਂ ਉਹਨਾਂ ਦੇ ਮੁਤਾਬਕ ਚੱਲ ਰਹੇ ਹਾਂ। ਅਤੇ ਸੰਗਤ ਨੂੰ ਕੋਈ ਸੰਗਤ ਵਾਲਾ ਨੂੰ ਕੋਈ ਤਕਲੀਫ ਨਹੀਂ, ਕੋਈ ਆ ਕੇ ਸਾਡੇ ਨਾਲ ਕਦੇ ਵੀ
ਆਉਂਦੇ ਨੇ ਪਿੰਡ ਦੇ ਵੀ ਆਉਂਦੇ ਬਾਹਰਲੇ ਵੀ ਆਉਂਦੇ ਨੇ ਕੋਈ ਸਾਡੇ ਨਾਲ ਆ ਕੇ ਉਹਨਾਂ ਨੂੰ ਕੋਈ ਕਦੇ ਕੋਈ ਗੱਲ ਨਹੀਂ ਕੀਤੀ ਸਾਡੇ ਨਾਲ ਜੇ ਗੱਲ ਕਹੀ ਤਾਂ ਭਾਈ 30 ਨੂੰ ਖੁੱਲੂਗਾ 30 ਮਾਰਚ ਨੂੰ ਖੁੱਲੂਗਾ ਹੋਈ ਇਸ ਗੱਲ ਹੁਣ ਅਖਬਾਰਾਂ 'ਚ ਜਾਂ ਜਿਹੜੀ ਆਪਣੇ ਮੋਬਾਈਲਾਂ 'ਚ ਹੋਰ ਕੁਝ ਲੋਕ ਨੇ ਜਿਹੜੇ ਉਹ ਮੰਦਰ ਦੇ ਕੋਲ ਬੰਦ ਹੈ ਜੀ ਇਹ ਆਏ ਆ ਜੀ ਹੁਣ ਤੱਕ ਤਾਂ ਬੰਦੇ ਆਉਂਦੇ ਨਹੀਂ ਗੇ ਜਿਹੜੇ ਜਿਹਨਾਂ ਦੀ ਤਰ੍ਹਾਂ ਪਾਣੀ ਕਰਾਉਣ ਦੇ ਦੁਖੀਆ ਬੰਦੇ ਆਉਂਦੇ ਨੇ ਇੱਥੇ ਉਹਨਾਂ ਦਾ ਹੁਣ ਵੀ ਦੁੱਖ ਦੂਰ ਹੁੰਦੇ ਨੇ ਅਤੇ ਰਹਿੰਦੀ ਦੁਨੀਆਂ ਤੱਕ ਹੁੰਦੇ ਰਹਿਣਗੇ।